नमस्कार दोस्तों, आप देख रहे हैं सिटी हलचल। मैं हूं आपके साथ अशोक चोपड़ा। होला मोहल्ला मेले के दौरान एक NRI निहंग प्रदीप सिंह की हत्या मामले को लेकर एक बार फिर प्रदीप सिंह के पिता गुरबख्श सिंह और प्रदीप सिंह के साथ होला मोहल्ला मेले में आया उसका दोस्त गुरदर्शन सिंह प्रेस के सामने आए और इस बात को सिरे से खारिज किया कि घटना वाले दिन पहले हमला प्रदीप सिंह ने किया हो। उन्होंने कहा कि जिन हुल्लड़बाजों ने प्रदीप सिंह की हत्या की वह ट्रैक्टरों में तेजधार हथियार लाठियां और बेसबॉल लेकर आए हुए थे। पहले सुने क्या कहा प्रदीप सिंह के पिता गुरबख्श सिंह ने पत्रकारों से बात करते हुए। 29 सितंबर को इतने आए थे और आनंदपुर साहब 5 मार्च को पहुंचते हैं और 6 तारीख को जेड़ा ये पाना वा जेड़ा दुखांत वापरया है गा उस तो बता लोगों को पता लगता है गा भी ये पड़ो वापरेगा। इन्नू रात 11:15 बजे कॉल आई थी कि तुहाडे बेटे का किसी ने झगड़ा हो गया और वो सट्टां लगियां। मैं उस टाइम ही मैं और मेरी मिसेज दोनों आनंदपुर साहब वास्ते निकल गए। एक वीडियो सामने आ रही है जिस विच पहला कहा जा रहा है कि भाई साहब के शस्त्रां नाल ही वो शस्त्र खो के जिहड़े वार किया गया दूजे हुल्लड़बाजां वालों, लेकिन थोड़ी हुण वीडियो सामने आ रही है उसे साफ तौर पर देखा जा सकता है कि भाई साहब के शस्त्र भाई साहब को ही गए तो जिहड़े हुल्लड़बाज उन्होंने को शस्त्र है किसी के। बिल्कुल जी, वो वीडियो आने पर सारा क्लीयर हो गया कि ये अपने आप को बचाना चाहते हैं और झूठ बोल के झूठ का सहारा लैके इस केस नूं उर्द खुर्द करना चाहते हैं, लेकिन उस वीडियो आने पर सामने आने तो बाद पता लगता है कि वो गुरु घर दर्शन करनी सी आए, वो ओनली गुंडागर्दी वास्ते अपने ट्रैक्टर के तलवारा दार बेसबॉल रख के उत्थे पहुँचे सी, जो कि गुरु घर के बिल्कुल भी कोई मैना नहीं रखते कि असी लैके जाइए अगर गुरु घर दर्शन कर जा रहे हैं। तो यह मतलब कि वो गुंडे आदमी ने, मैं उन्होंने मंडीर के नाल नाल गुंडा भी दसागा कि गुंडा राज अपना उत्थे कायम करना चाहते हैं कि असी जाइए और साढ़े अगर कोई भी बोले तो उन्होंने असी कुछ भी कर सकते हैं, इसलिए वो अपने ट्रैक्टर के उपर जो दिल करता वो साउंड बजाते हैं, जो उन्होंने स्टंट करन दिल करता वो करते हैं कि वो हर एक बंदे डरा के रखना चाहते हैं। जिहड़ा दुखांत वापरिया वा अजिहा दुखांत कोई ना अगे ना कोई वापरे है ना, उसके वास्ते SGPC होर निहंग सिंह जथेबंदियां है सरकार है प्रशासन है किस तरह का काम उन्होंने करना चाहिए जी। ये तो देखो जी, प्रशासन प्लस जिन्नी भी जथेबंदियां ने यह सारियां नूं मिलके दे उपर एक विचार करना चाहिए ता जो अगर प्रशासन इस चीज़ नूं रोकदा तो सारियां ही जथेबंदियां कहिंदियां कि साडे गुलाम असीं साडे धार्मिक समागमां दे विच रोक पाई जा रही, लेकिन अगर आपस दे विच मिल के इस दे उत्ते कोई स्टैप लैणगे तो अगों दी इदां दी कारवाई ना होए। और मैं सारे पंजाब वासियां अगे अपील करदा कि जदों भी अगे तो कित गुरु घर दर्शन करन जांदे हो कोई भी अपने बच्चों इस हालत दे विच ना भेजो कि जिहदे विच वो मेला देखन जा रहे हैं। अगर गुरु घर के दर्शन करन जा रहे हैं तो उन्होंने एक भावना दे नाल ना कि वड्डे वड्डे स्पीकर लगवा के वड्डे वड्डे बंपर लगवा के जां पिंड दे 10-12 जंग जवान बच्चे जिहड़े इकट्ठे हो के जांदे ने ते उन्हां नूं गुरेज़ करना चाहिए, मापियां नूं अपने घर तो ही रोकना चाहिए ता जो मेरा बेटा तो चला गया है लेकिन किसी होर दा बेटा इहदी भेट ना चढ़े। सरकार ने हुण तक किन्ने बंदे ने अरैसट कीते हैगे ने ते संतुष्ट हो तुसीं जिहड़ी कारवाई कीती जा रही है सरकार? अजे तक कोई भी आदमी अरैसट नहीं होया और जिन्ना आदमियों का तफ्तीश दे विच ना सामने आया वो अपने घर तो अजे तक फरार ने और पुलिस उन्हां नूं फड़न चाहिए सफल नहीं हुई। ਤੁਹਾਡੇ ਵੱਲੋਂ ਅੱਗੇ ਵੀ ਪਾਠ ਰੱਖਿਆ ਗਿਆ ਕੇਸਗੜ੍ਹ ਸਾਹਿਬ ਉਸ ਤੋਂ ਅਗਲੇ ਸਟੈਪ? ਹਾਂਜੀ ਹਾਂਜੀ, ਅਗਲੇ ਕੇਸਗੜ੍ਹ ਸਾਹਿਬ 16 ਤਰੀਕ ਨੂੰ ਉੱਥੇ ਭੋਗ ਪਾਏ ਜਾਣਗੇ, ਉੱਥੇ ਜਾਵਾਂਗੇ ਅਸੀਂ ਔਰ ਉਸ ਤੋਂ ਬਾਅਦ ਅਸੀਂ ਪ੍ਰਸ਼ਾਸਨ ਨੂੰ ਵੀ ਉੱਥੇ ਮਿਲ ਕੇ ਆਵਾਂਗੇ। मृतक प्रदीप सिंह के दोस्त गुरदर्शन सिंह ने कहा कि प्रदीप सिंह कनाडा में उसके साथ ही रहता है और 2 वर्ष पहले ही बाबा बुड्ढा दल से प्रभावित होकर बाबा बुड्ढा दल में शामिल हुआ था और 1 मार्च को हम इकट्ठे ही होला मोहल्ला मेले में शामिल होने आए थे और घटना के समय वह अकेला था। इस दौरान इस मामले में कथित दोषी बनाए गए युवक की पत्नी द्वारा पहले प्रदीप सिंह द्वारा हमले करने के आरोपों को सिरे से खारिज करते हुए क्या कहा गुरदर्शन सिंह ने, आप भी सुने। वाहिगुरु जी का खालसा, वाहिगुरु जी की फतेह। मेरा नाम गुरदर्शन सिंह आ, सो मैं श्रोमणी पंथ अकाली बुढ़ा दल पंजवां तख्त समय का सेवादार हाँ। तो प्रदीप सिंह उन्होंने ही प्रेम नाल प्रिंस गया कहिंदे हुंदे सी, उहदा छोटा नाम प्रिंस सी। तो वह मेरे को उत्थे कनेडा दे विच 3-3.5 साल तो अं इकट्ठे हुंदे सी। तो उस तो पहला जिदा मतलब वह बाणे दे विच नहीं सी उदों, तो पर जिदा जिदा साढ़े नाल उत्थे विचरन लगा तो आन जान लगा, उन्होंने असी गुर इतिहास गुरबाणी की संथ्या देन लगे
ਅਤੇ ਜਿੱਦਾਂ ਜਿੱਦਾਂ ਹੁਣ ਅਸੀਂ ਮਤਲਬ ਇਸ ਚੀਜ਼ ਬਾਰੇ ਉਹਨੂੰ ਗਿਆਨ ਦੇਣ ਲੱਗਿਆ ਸੋ ਉਹਦਾ ਪ੍ਰੇਮ ਪਹਿਲਾਂ ਸਾਰਿਆਂ ਨਾਲੋਂ ਪਹਿਲਾਂ ਦੁਮਾਲੇ ਦੇ ਨਾਲ ਪਿਆ, ਦਸਤਾਰ ਦੇ ਨਾਲ ਪਿਆ, ਅਤੇ ਉਸ ਤੋਂ ਬਾਅਦ ਵਿੱਚ ਉਹਦਾ ਪ੍ਰੇਮ ਬਾਣੇ ਦੇ ਨਾਲ ਪੈ ਗਿਆ। ਅਤੇ ਕਿਉਂਕਿ ਸਭ ਤੋਂ ਪਹਿਲਾਂ ਅੰਮ੍ਰਿਤ ਦੇ ਲਈ ਤਿਆਰ ਬਰ ਤਿਆਰ ਹੋਣਾ ਪੈਂਦਾ ਆ, ਸੋ ਇੱਕ ਹਿਸਾਬ ਦੀ ਜਿੱਦਾਂ ਇਹ ਵਰਦੀ ਆ, ਸੋ ਇਹ ਵਰਦੀ ਪਾਉਣ ਦੇ ਤੋਂ ਬਾਅਦ 'ਚ ਅਸੀਂ ਉਸ ਸਿੰਘ ਨੂੰ ਜਦੋਂ ਪਿਛਲੇ ਸਾਲ ਉਹਦੇ ਆਉਣ ਤੋਂ ਪਹਿਲਾਂ ਉਹਨੂੰ ਅਸੀਂ ਖੰਡੇ ਬਾਟੇ ਦੀ ਪੌਲ, ਸੋ ਅਸੀਂ ਦਾਸ ਨੇ ਆਪ 50 ਸਿੰਘਾਂ ਦੇ ਵਿੱਚ ਲੱਗ ਕੇ ਸੋ ਉਹਨੂੰ ਅਸੀਂ ਖੰਡੇ ਬਾਟੇ ਦੀ ਪੌਲ ਦਿੱਤੀ। ਜੇ ਬਾਣੀ ਦੀ ਗੱਲ ਕੀਤੀ ਜਾਵੇ ਤਾਂ ਬਾਣਾ ਕਦੋਂ ਧਾਰਨ ਕੀਤਾ ਸੀ, ਕਿੰਨਾ ਸਮਾਂ ਹੋ ਗਿਆ ਸੀ ਬਾਣਾ ਧਾਰਨ ਕੀਤੇ ਨੂੰ? ਬਾਣਾ ਧਾਰਨ ਕੀਤੇ ਨੂੰ 2 ਸਾਲ ਹੋ ਗਏ ਸੀ, ਅਤੇ ਬੜਾ ਚੜ੍ਹਦੀ ਕਲਾ ਵਾਲਾ ਸਿੰਘ ਸੀ, ਬਾਣੀ ਪੜ੍ਹਦਾ ਹੁੰਦਾ ਸੀ, ਅਤੇ ਉਹਨੇ ਗੁਰਬਾਣੀ ਦੀ ਵੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਵੀ ਸੰਥਿਆ ਉਹਨੇ ਕੀਤੀ ਸੀ, ਅਤੇ ਚੜ੍ਹਦੀ ਕਲਾ ਵਾਲਾ ਸਿੰਘ ਸੀ ਉਹ। ਅਤੇ ਤੁਸੀਂ ਇੰਡੀਆ ਕਦੋਂ ਆਏ ਸੀਗੇ ਅਤੇ ਸ਼੍ਰੀ ਅਨੰਦਪੁਰ ਸਾਹਿਬ ਇਹ ਕਦੋਂ ਗਏ ਸੀ ਗੱਲਾਂ ਬੋਲਣ ਵਾਸਤੇ? ਉਹ ਸਾਡਾ ਸਿੰਘ ਸਤੰਬਰ ਦੇ ਵਿੱਚ ਆਇਆ ਸੀਗਾ ਇੰਡੀਆ, ਅਤੇ ਮੈਂ ਆਇਆ ਸੀਗਾ ਜਿੱਦਾਂ 28 ਫਰਵਰੀ ਨੂੰ ਆਇਆ ਸੀ, 28 ਫਰਵਰੀ 'ਚ ਮੇਰੀ ਫਲਾਈਟ ਸੀ ਅਤੇ ਮੈਂ 1 ਤਰੀਕ ਨੂੰ ਇੱਥੇ ਪਹੁੰਚ ਗਿਆ ਸੀ। ਅਤੇ ਉਸ ਸਿੰਘ ਦੀ ਇੱਛਾ ਸੀ ਕਿਉਂਕਿ ਅਸੀਂ ਤਾਂ ਪਹਿਲਾਂ ਤੋਂ ਹੀ ਪੰਥ ਦੇ ਵਿੱਚ ਵਿਚਰਦੇ ਕਰਕੇ ਅਸੀਂ ਪਹਿਲਾਂ ਜੋੜ ਮੇਲਿਆਂ ਦਰਸ਼ਨ ਕੀਤੇ ਸੀ, ਪਰ ਉਹ ਸਾਡਾ ਸਿੰਘ ਸੀ ਕਿਉਂਕਿ ਪਹਿਲਾਂ ਤਾਂ ਉਹਨੇ ਹੋਲੇ ਮਹੱਲੇ 'ਤੇ ਉਹ ਗਿਆ ਤਾਂ ਸੀ, ਪਰ ਇਹ ਇੱਕ ਆਪਾਂ ਸੋਚ ਸਕਦੇ ਹਾਂ ਵੀ ਇੱਕ ਆਮ ਸੰਸਾਰੀ ਲੋਕ ਕਿਵੇਂ ਜਾਂਦੇ ਆ, ਕਿਸ ਨਜ਼ਰੀਏ ਨਾਲ ਜਾਂਦੇ ਆ, ਅਤੇ ਇੱਕ ਮੰਡੀਰ ਕਿਸ ਨਜ਼ਰੀਏ ਨਾਲ ਜਾਂਦੇ ਆ, ਅਤੇ ਆਪਾਂ ਜਿਹੜੀ ਗੁਰੂ ਮਹਾਰਾਜ ਦੀ ਫੌਜ ਆ ਅਸੀਂ ਨਿਹੰਗ ਸਿੰਘ ਆ ਕਿਸ ਨਜ਼ਰੀਏ ਦੇ ਨਾਲ ਜਾਂਦੇ ਹਾਂ, ਸੋ ਉਸ 'ਚ ਫਰਕ ਸੀ। ਸੋ ਉਹਦੀ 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 ਬਹੁਤ ਸਮੇਂ ਤੋਂ ਇੱਛਾ ਸੀ ਕਿ ਉਹ ਹੋਲੇ ਮਹੱਲੇ ਦੇ ਦਰਸ਼ਨ ਇੱਕ ਨਿਹੰਗ ਸਿੰਘ ਜਦੋਂ ਦਾ ਉਹ ਬਣਿਆ ਸੀ, ਕਿਉਂਕਿ ਉਹ ਵਾਪਸ ਨਹੀਂ ਸੀ ਆਇਆ ਇੱਥੇ, ਉੱਥੇ ਹੀ ਜਿੰਨੇ ਜੋੜ ਮੇਲੇ ਸੀ ਅਸੀਂ ਸਾਡੇ ਕੋਲ ਹਰ ਇੱਕ ਚੀਜ਼ ਦੀਆਂ ਫੋਟੋਆਂ ਵੀਡੀਓ ਆ, ਜਿੱਦਾਂ ਜਿੱਦਾਂ ਉਹ ਜੋੜ ਮੇਲਿਆਂ ਦੇ ਵਿੱਚ ਉਹ ਆਪਣਾ ਹਿੱਸਾ ਪਾਉਂਦਾ ਸੀ। ਅਤੇ ਕਦੋਂ ਚਾਲੇ ਪਾਏ ਸੀ ਤੁਸੀਂ ਸ਼੍ਰੀ ਅਨੰਦਪੁਰ ਸਾਹਿਬ ਵਾਸਤੇ, ਕਿੰਨੇ ਸਿੰਘਾਂ ਨੇ ਪਾਏ ਸੀ ਚਾਲੇ? ਉਹ ਮੇਰੇ ਕੋਲ 4 ਤਰੀਕ ਨੂੰ ਮੇਰੇ ਪਿੰਡ ਆ ਗਿਆ ਸੀ, ਇੱਥੋਂ ਉਹਨੇ ਚਾਲਾਂ ਮਾਰਤਾ ਸੀ, ਫਿਰ ਅਸੀਂ 5 ਤਰੀਕ ਨੂੰ ਅਸੀਂ ਦੁਪਹਿਰ ਕੁ ਜੀ ਨੂੰ ਅਸੀਂ ਦੋਵੇਂ ਜਾਣੇ ਬੁਲਟ ਮੋਟਰਸਾਈਕਲ ਦੇ, ਉਹ ਸਿੰਘ ਦਾ ਬੁਲਟ ਮੋਟਰਸਾਈਕਲ ਸੀ, ਅਤੇ ਅਸੀਂ ਅਨੰਦਪੁਰ ਸਾਹਿਬ ਨੂੰ ਅਸੀਂ ਚਾਲਾਂ ਮਾਰਤਾ ਸੀ। ਅਤੇ ਜਦੋਂ ਇਹ ਦੁਖਾਂਤ ਵਾਪਰਿਆ ਉਦੋਂ ਤੁਸੀਂ ਕਿੱਥੇ ਸੀ ਅਤੇ ਉਹਦੇ ਨਾਲ ਕਿੰਨੇ ਸਿੰਘ ਸੀਗੇ ਭਾਈ ਸਾਹਿਬ? ਪਹਿਲਾਂ ਹੀ ਨਾ ਉੱਥੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਬਾਬਾ ਬਲਵੀਰ ਸਿੰਘ ਜੀ ਦੀ ਛਾਉਣੀ ਦੇ ਵਿੱਚ ਅਸੀਂ ਉੱਥੇ ਆਪਾਂ ਸਿੰਘਾਂ ਦੇ ਨਾਲ ਉੱਥੇ ਦਰਸ਼ਨ ਪ੍ਰਸ਼ਨ ਕਰਦੇ ਸੀ, ਅਤੇ ਉੱਥੇ ਅਸੀਂ ਬੈਠੇ ਸੀ, ਅਤੇ ਉਹ ਸਾਡਾ ਸਿੰਘ ਕਿਉਂਕਿ ਉਹਨੇ ਹੋਰ ਦਰਸ਼ਨ ਕਰਨੇ ਸੀ ਆਲੇ ਦੁਆਲੇ ਗੁਰਧਾਮਾਂ ਦੇ, ਅਤੇ ਉਹਨੇ ਸਾਨੂੰ ਬਚਨ ਕੀਤਾ ਕਿ ਮੈਂ ਉਹ ਦਰਸ਼ਨ ਕਰਨੇ ਹਾਂ, ਅਤੇ ਕਿਉਂਕਿ ਤੁਸੀਂ ਦੇਖ ਸਕਦੇ ਹਾਂ ਮੇਰੇ ਇੱਥੇ ਪੈਰ ਦੇ ਵਿੱਚ ਇੱਕ ਜਿੱਦਾਂ ਮਤਲਬ ਉੱਥੋਂ ਹੀ ਬਾਹਰ ਆਉਣ ਤੋਂ ਪਹਿਲਾਂ ਹੀ ਭੋਰੀ ਸੀਗੀ, ਸੋ ਮੇਰੇ ਕੋਲ ਤੋਂ ਮੈਂ ਤੁਰਨ ਤੋਂ ਅਸਮਰੱਥ ਸੀ, ਤੁਰਦਾ ਤਾਂ ਸੀ ਪਰ ਮੇਰੇ ਕੋਲ ਤੁਰ ਨਹੀਂ ਸੀ ਹੁੰਦਾ, ਅਤੇ ਅਗਲੇ ਦਿਨ ਮਹੱਲਾ ਵੀ ਅਸੀਂ ਖੇਡਣਾ ਸੀ, ਅਤੇ ਉਹਨੇ ਮੈਨੂੰ ਬਚਨ ਕੀਤਾ ਸਿੰਘ ਨੇ, ਅਤੇ ਉਹ ਕਹਿੰਦਾ ਕਿ ਅਸੀਂ ਤੁਰਨਾ ਫਿਰਨਾ ਆ, ਅਤੇ ਮੈਂ ਵੀ ਉਹਨੂੰ ਕਿਹਾ ਕਿ ਮੇਰੇ ਕੋਲ ਤੁਰ ਨਹੀਂ ਹੁੰਦਾ, ਤਾਂ ਉਹਨੇ ਮੈਨੂੰ ਕਿਹਾ ਕੋਈ ਚੱਕਰ ਨਹੀਂ ਵੀਰ, ਉੱਥੇ ਨਾਲ ਇੱਦਾਂ ਜਿੱਦਾਂ ਆਪਾਂ ਸਿੰਘ ਬੈਠੇ ਹਾਂ, ਉਹਨੇ ਇੱਦਾਂ ਕਿਹਾ ਵੀ ਚੱਲ ਆਪਾਂ ਚੱਲਦੇ ਹਾਂ ਨਾ, ਅਤੇ ਉਹ ਦੂਜੇ ਸਿੰਘ ਨੂੰ ਨਾਲ ਲੈ ਕੇ ਦਰਸ਼ਨ ਪ੍ਰਸ਼ਨ ਕਰਨ ਲੱਗ ਪਿਆ। ਅਤੇ ਇਸ ਚੀਜ਼ ਦੀ ਬਕਾਇਦਾ CCTV ਕਿੱਦਾਂ ਉਹ ਦੋ ਕਿਹੜੇ ਸਮੇਂ 'ਤੇ ਗਏ ਆ, ਅਤੇ ਉਹਨਾਂ ਦੀਆਂ ਲੋਕੇਸ਼ਨਾਂ ਦੋਵੇਂ ਜਾਣੀਆਂ ਦੀਆਂ, ਕਿੱਦਾਂ ਕਿੱਦਾਂ ਕਿੰਨੇ ਸਮੇਂ 'ਤੇ ਕਿੱਥੇ ਗਏ ਆ, ਸਾਡੀ ਲੋਕੇਸ਼ਨ ਅਸੀਂ ਕਿੰਨਾ ਸਮਾਂ ਕਿੱਥੇ ਬੈਠੇ ਹਾਂ, ਅਤੇ CCTV ਕਿਉਂਕਿ ਉੱਥੇ ਸਾਰੇ ਹੀ ਹੋਲਾ ਮਹੱਲਾ ਪੁਲਿਸ ਨੇ CCTV ਦੇ ਵਿੱਚ ਕਵਰ ਕੀਤਾ ਹੁੰਦਾ, ਸੋ ਪੁਲਿਸ ਕੋਲ ਮੌਜੂਦ ਆ। ਇਹ ਤੁਹਾਨੂੰ ਫਿਰ ਕਿਸ ਤਰ੍ਹਾਂ ਪਤਾ ਲੱਗਾ ਕਿੰਨੇ ਆ ਕੇ ਬਚਨ ਕੀਤੇ ਵੀ ਭਾਈ ਸਾਹਿਬ ਦੇ ਨਾਲ ਇਸ ਤਰ੍ਹਾਂ ਕੁਛ ਹੋਇਆ? ਥੋੜ੍ਹੇ ਸਮੇਂ ਬਾਅਦ ਜਦੋਂ ਸਾਡਾ ਸਿੰਘ ਨਹੀਂ ਆਇਆ ਤਾਂ ਮੈਨੂੰ ਉਹ ਜਿਹੜਾ ਦੂਜਾ ਸਿੰਘ ਸਾਡੇ ਪ੍ਰਦੀਪ ਸਿੰਘ ਦੇ ਨਾਲ ਗਿਆ ਸੀ, ਅਤੇ ਉਹ ਹੜਬੜਾ ਹੜ ਦੇ ਵਿੱਚ ਆਉਂਦਾ ਅਤੇ ਸਾਡੇ ਤੱਕ ਆ ਕੇ ਉਹ ਬਚਨ ਕਰਦਾ ਕਿ ਸਾਡੇ ਜਿਹੜਾ ਪ੍ਰਦੀਪ ਸਿੰਘ ਆ ਉਹਦੇ ਕਿਸੇ ਉੱਥੇ ਬਚਨ ਬਲਾਸ ਚੱਲਦੇ ਪਏ ਆ, ਅਤੇ ਉਹਨੇ ਮੈਨੂੰ ਭੇਜਿਆ ਆ ਤੁਹਾਨੂੰ ਲੈਣ ਲਈ। ਹੁਣ ਜਦੋਂ ਉਹ ਆਇਆ ਆ ਇਸ ਚੀਜ਼ ਦੀ ਵੀ ਵੀਡੀਓ ਕਿੰਨੇ ਸਮੇਂ 'ਤੇ ਆਇਆ ਪੁਲਿਸ ਦੇ ਕੋਲ ਮੌਜੂਦ ਆ, ਅਤੇ ਫਿਰ ਉਸ ਤੋਂ ਬਾਅਦ ਵਿੱਚ ਜਦੋਂ ਅਸੀਂ ਦੋਵੇਂ ਜਾਣੇ CCTV ਦੇ ਜਦੋਂ ਅਸੀਂ ਦੋਵੇਂ ਜਾਣੇ ਚਾਲਾਂ ਮਾਰਦੇ ਹਾਂ ਪ੍ਰਦੀਪ ਸਿੰਘ ਦੇ ਕੋਲ, ਅਤੇ ਉਸ ਚੀਜ਼ ਦੀ ਵੀ CCTV ਵੀਡੀਓ ਪਲੱਸ ਰੋਡ ਦੇ ਉੱਤੇ ਆਪਾਂ ਕਿੱਦਾਂ ਗਏ ਹਾਂ ਟ੍ਰੈਫਿਕ ਦੇ ਵਿੱਚ ਕਿੰਨੇ ਸਮੇਂ 'ਤੇ ਪਹੁੰਚੇ ਹਾਂ ਉਸ ਚੀਜ਼ ਦੀ ਵੀ CCTV ਵੀਡੀਓ ਪੁਲਿਸ ਦੇ ਕੋਲ ਮੌਜੂਦ ਆ। ਜਦੋਂ ਅਸੀਂ ਉੱਥੇ ਪਹੁੰਚੇ ਅਤੇ ਮੈਂ ਕੀ ਦੇਖਦਾ ਹਾਂ, ਮੈਂ ਉੱਥੇ ਆਪਦਾ ਸਿੰਘ ਲੱਭਦਾ ਹਾਂ ਤਾਂ ਮੈਨੂੰ ਆਪਣਾ ਸਿੰਘ ਨਹੀਂ ਲੱਭਦਾ, ਅਤੇ ਮੈਂ ਜਦੋਂ ਆਲੇ ਦੁਆਲੇ ਨਿਗਾਹ ਮਾਰਦਾ ਹਾਂ ਤਾਂ ਉੱਥੇ SHO ਸ਼੍ਰੀ ਅਨੰਦਪੁਰ ਸਾਹਿਬ, ਅਤੇ ਉਹਨੇ ਬਚਨ ਕੀਤਾ, ਉਹਨੂੰ ਇਸ਼ਾਰਾ ਕੀਤਾ, ਉਹਨੇ ਇੱਦਾਂ ਇਸ਼ਾਰਾ ਕੀਤਾ ਕਿ ਜਿਹੜਾ ਤੁਹਾਡਾ ਸਿੰਘ ਆ ਉਹ ਜਿਪਸੀ ਦੇ ਵਿੱਚ ਆ ਪਿੱਛੇ, ਅਤੇ ਜਦੋਂ ਅਸੀਂ ਮੋਟਰਸਾਈਕਲ ਟਪਾ ਕੇ ਦੂਜੀ ਸਾਈਡ ਗਏ ਹਾਂ, ਅਤੇ ਮੈਂ ਜਦੋਂ ਦੇਖਣ ਦੇ ਲਈ ਉਹਨੂੰ ਉਤਰਿਆ ਤਾਂ ਜਿਪਸੀ ਤੁਰ ਪੈਂਦੀ ਆ, ਅਤੇ ਫਿਰ ਮੈਨੂੰ ਮੈਂ ਵਾਪਸ ਆ ਕੇ ਮੋਟਰਸਾਈਕਲ 'ਤੇ ਹੁੰਦਾ, ਅਤੇ ਪੁਲਿਸ ਨੇ ਸਾਨੂੰ ਇਹ ਕਿਹਾ ਕਿ ਤੁਸੀਂ ਜਾ ਕੇ ਪਹਿਲਾਂ ਟ੍ਰੈਫਿਕ ਕਲੀਅਰ ਕਰੋ, ਸੋ ਅਸੀਂ ਹੌਲੀ ਹੌਲੀ ਜਿੱਦਾਂ ਵੀ ਆ ਟ੍ਰੈਫਿਕ ਕਲੀਅਰ ਕਰਦੇ ਕਿਉਂਕਿ ਉਸ ਸਮੇਂ ਰਾਤ ਦਾ ਵੇਲਾ ਹੀ ਹੋਲੇ ਮਹੱਲੇ ਦੇ ਦਿਨ ਚੱਲਦੇ ਸੀ ਅਤੇ ਬਹੁਤ ਜ਼ਿਆਦਾ ਟ੍ਰੈਫਿਕ ਸੀ, ਅਤੇ ਕਿਉਂਕਿ ਮੈਂ ਉਹਨੂੰ ਚੰਗੀ ਤਰ੍ਹਾਂ ਕੋਲੋਂ ਨਹੀਂ ਦੇਖ ਸਕਿਆ ਤਾਂ ਮੈਨੂੰ ਇਸ ਚੀਜ਼ ਦਾ ਗਿਆਨ ਨਹੀਂ ਹੈ ਕਿ ਉਹਦੇ ਉਸ ਸਮੇਂ ਸਵਾਸ ਚੱਲਦੇ ਸੀ ਕਿ ਨਹੀਂ ਚੱਲਦੇ ਸੀ, ਪਰ ਇੱਕ ਵੀਡੀਓ ਸਾਡੇ ਸਾਹਮਣੇ ਆਈ ਆ ਮੇਰੇ ਪਹੁੰਚਣ ਤੋਂ ਪਹਿਲਾਂ, ਅਤੇ ਪੁਲਿਸ ਨੇ ਵੀ ਇਹ ਸਾਨੂੰ ਇਹ ਗੱਲ ਦੱਸੀ ਸੀ ਕਿ ਜਦੋਂ ਉਸ ਸਾਨੂੰ ਵੀਡੀਓ ਦੇ ਵਿੱਚ ਵੀ ਦੇਖਣ ਨੂੰ ਮਿਲਦਾ ਕਿ
ਤੇ ਇੱਕ ਬੀਬੀ ਤੇ ਇੱਕ ਪੁਲਿਸ ਉੱਥੇ ਪੁਲਿਸ ਵਾਲੇ ਮੁਲਾਜ਼ਮ ਸੀ ਤੇ ਉਹਨੂੰ ਸਿੰਘ ਨੂੰ ਜਲ ਵਰਤਾਉਂਦੇ ਪਏ ਸੀ ਤੇ ਉਹ ਜਲ ਥੋੜਾ ਥੋੜਾ ਜਲ ਛਕਦਾ ਵੀ ਜਾਂ ਸਿਰ ਦਾ ਉੱਤੇ ਨੂੰ ਚੱਕ ਕੇ ਤੇ ਸਾਨੂੰ ਪਰ ਇਸ ਚੀਜ਼ ਦਾ ਗਿਆਨ ਨਹੀਂ ਹੈ ਕਿ ਉਹ ਸਿੰਘ ਜਦੋਂ ਜਿਪਸੀ ਦੇ ਵਿੱਚ ਸੀ ਅਸੀਂ ਮਿਲੇ ਹਾਂ ਉਦੋਂ ਦੇ ਸਾਹ ਚੱਲਦੇ ਸੀ ਕਿ ਨਹੀਂ ਚੱਲਦੇ ਸੀ ਇਹ ਕਲੀਅਰ ਸਾਨੂੰ ਪੋਸਟਮਾਰਟਮ ਦੀ ਰਿਪੋਰਟ ਛੇਤੀ ਹੋ ਜਾਏਗਾ ਹੋਜੂਗਾ ਵੀ ਕਿੰਨੇ ਸਮੇਂ ਕਦੋਂ ਅਸੀਂ ਮੌਤ ਹੋਈ ਹੈ ਜਿਹੜੀ ਇੱਕ ਵੀਡੀਓ ਵੀ ਸਾਹਮਣੇ ਆ ਰਹੀ ਹੈ ਜਿਹਦੇ ਵਿੱਚ ਵੀਡੀਓ ਦੱਸਿਆ ਜਾ ਰਿਹਾ ਵੀ ਕਿਹਾ ਜਾ ਰਿਹਾ ਕਿ ਭਾਈ ਸਾਹਿਬ ਨੇ ਪਹਿਲਾਂ ਵਾਰ ਕੀਤਾ ਸੀ ਉਹ ਵੀਡੀਓ ਸੱਚ ਕੀ ਹੈਗਾ ਉਹ ਅਸੀਂ ਤੁਹਾਨੂੰ ਵੀਡੀਓ ਦਾ ਦਰਸ਼ਨ ਕਰਾਉਂਦੇ ਹਾਂ ਮੇਰਾ ਵੀ ਤੁਸੀਂ ਕੈਮਰੇ 'ਤੇ ਤਾਂ ਕਰ ਸਕਦੇ ਹਾਂ ਓਕੇ ਉਹ ਤੁਸੀਂ ਦਿਖਾ ਦਿਓ ਉਸ ਵੀਡੀਓ ਦੇ ਵਿੱਚ ਸਾਡਾ ਸਿੰਘ ਤੁਰਿਆ ਜਾਂਦਾ ਉਹਨੇ ਕੋਈ ਵੀ ਸ਼ਸਤਰ ਨੂੰ ਹੱਥ ਨਹੀਂ ਪਾਇਆ ਕਮਰ ਕੱਸੇ ਦੇ ਵਿੱਚ ਉਹਦੇ ਮਿਆਨ ਦੇ ਵਿੱਚ ਸਾਰੇ ਹੀ ਸ਼ਸਤਰ ਮਿਆਨ ਦੇ ਵਿੱਚ ਆ ਪਰ ਉਸ ਤੋਂ ਪਿੱਛੇ ਦੀ ਇੱਕ ਬੰਦਾ ਤੁਰਿਆ ਆਉਂਦਾ ਜਿਹਨੇ ਕਿ ਤਲਵਾਰ ਕੱਢੀ ਆ ਭੱਜਾ ਦੌੜਿਆ ਤੇਜ਼ੀ ਨਾਲ ਆਉਂਦਾ ਅਤੇ ਉਹਦੀ ਤਲਵਾਰ ਵੀ ਦਿਖਦੀ ਆ ਅਤੇ ਉੱਥੋਂ ਪਤਾ ਲੱਗਦਾ ਕਿ ਸਾਡੇ ਸਿੰਘ ਨੇ ਕੋਈ ਪਹਿਲਾਂ ਵਾਰ ਨਹੀਂ ਕੀਤਾ ਉਸ ਪ੍ਰੇਮ ਦੇ ਨਾਲ ਜਾਂ ਉੱਦਾਂ ਬਚਨ ਹੀ ਕਰਦਾ ਪਿਆ ਸੀ ਸ਼ਸਤਰਾਂ ਦੀ ਪਹਿਲ ਉਹਨਾਂ ਵੱਲੋਂ ਹੋਈ ਆ ਇਹ ਕਿਹੜੀ ਵੀਡੀਓ ਹੋਰ ਸਾਹਮਣੇ ਆਈ ਆ ਜਿਸ ਵਿੱਚ ਬੀਬੀ ਨੇ ਵੀ ਕਿਹਾ ਹੈਗਾ ਵਾ ਕਿ ਜਦੋਂ ਭਾਈ ਸਾਹਿਬ ਜਦੋਂ ਜ਼ਖਮੀ ਹੁੰਦੇ ਨੇ ਤਾਂ ਉਹ ਜੱਫੀ ਆਪ ਆਉਂਦੇ ਹੈਗੇ ਨੇ ਉਹ ਵੀਡੀਓ ਸੱਚ ਕੀ ਹੈਗਾ ਉਹ ਵੀਡੀਓ ਇੱਦਾਂ ਆ ਇਹ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਹੀ ਇਹ ਚੀਜ਼ ਵਰਤਾਈ ਆ ਪਹਿਲਾਂ ਉਹਨਾਂ ਨੂੰ ਝੂਠਾਂ ਦੇ ਮੂੰਹੋਂ ਝੂਠ ਬੁਲਾਇਆ ਕਿਉਂਕਿ ਇਸ ਚੀਜ਼ ਤੋਂ ਸਾਨੂੰ ਪਤਾ ਲੱਗਦਾ ਕਿ ਉਸ ਬੀਬੀ ਨੇ ਕਿਹਾ ਕਿ ਪਹਿਲੀ ਗੱਲ ਤਾਂ ਇੱਕ ਕਹੀ ਕਿ ਮੇਰੇ ਆਦਮੀ ਦੇ ਕੋਲ ਕੋਈ ਸ਼ਸਤਰ ਨਹੀਂ ਸੀ ਹੈ ਨਾ ਦੂਜੇ ਨੰਬਰ 'ਤੇ ਉਹ ਜਿਹੜੇ ਕਹਿੰਦੇ ਸੀ ਅਸੀਂ ਪਤਵੰਤੇ ਸੱਜਣ ਬੋਲਦੇ ਹਾਂ ਕਿ ਸਾਡੇ ਨਿਆਣਿਆਂ ਦੇ ਕੋਲ ਕੋਈ ਸ਼ਸਤਰ ਨਹੀਂ ਸੀ ਉਹ ਨਿਹੱਥੇ ਸੀ ਕਿ ਉਹ ਨਿਹੰਗ ਨੇ ਸਾਡੇ ਉੱਤੇ ਹਮਲਾ ਕੀਤਾ ਸਾਡੇ ਕੋਲ ਇੱਕ ਵੀਡੀਓ ਆ ਅਸੀਂ ਉਹ ਕਰਾਂਗੇ ਜ਼ਾਹਰ ਅਤੇ ਅਸੀਂ ਪਹਿਲਾਂ ਵੀ ਉਹ ਵੀਡੀਓ ਦਿਖਾ ਚੁੱਕੇ ਹਾਂ ਉਸ ਵੀਡੀਓ ਦੇ ਵਿੱਚ ਉਹ ਜਿਹੜਾ ਪੀ ਜੀ ਆਈ ਦੇ ਵਿੱਚ ਹੋਸਪਿਟਲ ਦਾਖਲ ਆ ਉਹ ਬੰਦਾ ਸਾਡੇ ਸਿੰਘ ਦੇ ਉੱਤੇ ਤਲਵਾਰ ਦੇ ਨਾਲ ਲਗਾਤਾਰ ਵਾਰ ਕਰਦਾ ਪਿਆ ਅਤੇ ਸਾਡਾ ਸਿੰਘ ਡਿਫੈਂਸ ਦੇ ਵਿੱਚ ਵਾਰ ਉਸਦੇ ਰੁਕਦਾ ਪਿਆ ਆ ਅਤੇ ਉਸ ਸਿੰਘ ਉਸ ਪੀ ਜੀ ਆਈ ਵਾਲੇ ਬੰਦੇ ਦੇ ਉੱਤੇ ਵੀ ਵਾਰ ਹੋਏ ਆ ਅਤੇ ਉਹ ਜਿਹੜੀ ਜੱਫੀ ਪੈਂਦੀ ਆ ਉਸ ਤੋਂ ਬਾਅਦ ਵਿੱਚ ਉਦੋਂ ਪੈਂਦੀ ਆ ਜਦੋਂ ਸਾਡੇ ਸਿੰਘ ਦੀ ਤਲਵਾਰ ਵਿੰਗੀ ਹੋ ਜਾਂਦੀ ਆ ਅਤੇ ਉਹ ਜਦੋਂ ਉਹਨੂੰ ਵਾਰ ਕਰਨ ਦੇ ਉਹਦੇ ਕੋਲ ਕੋਈ ਸ਼ਸਤਰ ਨਹੀਂ ਹੁੰਦਾ ਅਤੇ ਉਦੋਂ ਆ ਕੇ ਉਹ ਜੱਫੀ ਪਾ ਲੈਂਦਾ ਆ ਸੋ ਇਹ ਵੀਡੀਓ ਅਸੀਂ ਬੇਨਤੀ ਕਰਦੇ ਹਾਂ ਚੈਨਲ ਵਾਲਿਆਂ ਨੂੰ ਵੀ ਅਸੀਂ ਤੁਹਾਨੂੰ ਪ੍ਰੋਵਾਈਡ ਕਰਾਂਗੇ ਸੋ ਇਹ ਵੀਡੀਓ ਤੁਸੀਂ ਚਲਾ ਕੇ ਇਸ ਚੀਜ਼ ਕਲੀਅਰ ਕਰ ਸਕਦੇ ਹਾਂ ਜਿਹੜਾ ਇਹ ਦੁਖਾਂਤ ਵਾਪਰਿਆ ਵਾ ਅਜਿਹਾ ਦੁਖਾਂਤ ਕੋਈ ਹੋਰ ਨਾ ਵਾਪਰੇ SGPC ਨੂੰ ਜਾਂ ਹੋਰ ਨਿਆਂਕ ਸਿੰਘ ਜਥੇਬੰਦੀਆਂ ਹੈਗੀਆਂ ਨੇ ਸਰਕਾਰਾਂ ਇਹ ਕਿਸ ਤਰ੍ਹਾਂ ਦੇ ਉਪਰਾਲੇ ਜਿਹੜੇ ਕਰਨੇ ਚਾਹੀਦੇ ਆ ਇੱਕ ਬੇਨਤੀ ਮੈਂ ਹੋਰ ਕਰਨੀ ਚਾਹੁੰਦਾ ਹਾਂ ਕਿ ਇਸ ਤੋਂ ਬਾਅਦ ਵਿੱਚ ਵੀ ਜਦੋਂ ਇਹ ਜੱਫੀ ਪੈਂਦੀ ਆ ਅਤੇ ਉਸ ਤੋਂ ਬਾਅਦ ਵਿੱਚ ਸਾਡੇ ਸਿੰਘ ਦਾ ਉਹ ਧਮਾਲਾ ਲਾ ਦਿੰਦੇ ਆ ਅਤੇ ਲਗਾਤਾਰ ਜਿੰਨੇ ਵੀ ਹੁੰਦੇ ਆ ਉਹਦੇ ਵਿੱਚ ਵੀਡੀਓ ਦੇ ਵਿੱਚ ਤੁਸੀਂ ਸਾਫ਼ ਕਲੀਅਰ ਹੁੰਦਾ ਕਿ ਉਹਨਾਂ ਦੇ ਕੋਲ ਕਿੰਨੇ ਸ਼ਸਤਰ ਸੀ ਇਹ ਚੀਜ਼ ਦਾ ਮੌਕੇ 'ਤੇ ਗਵਾਹਾਂ ਦੇ ਕੋਲ ਵੀ ਸਾਨੂੰ ਪਤਾ ਲੱਗਾ ਅਤੇ ਉਹਨੇ ਵੀ ਪੁਲਿਸ ਨੂੰ ਬਿਆਨ ਦਿੱਤਾ ਸੀ ਅਤੇ ਹੋਰ ਵੀ ਜਿੰਨਾ ਵੀ ਇਸ ਵੀਡੀਓ ਦਾ ਵੀ ਕਲੀਅਰ ਹੋ ਜਾਂਦਾ ਕਿ ਉਹ ਕੋਈ ਨਿਹੱਥੇ ਨਹੀਂ ਸੀ ਕਿਉਂਕਿ ਸ਼ਸਤਰ ਬਸਤਰ ਰੱਖਣ ਦਾ ਹੁਕਮ ਇਹ ਇੱਕ ਕਿ ਜੇ ਤੁਸੀਂ ਵਰਦੀ ਨਹੀਂ ਪਾਈ ਫੌਜ ਦੀ ਤੁਸੀਂ ਸਾਨੂੰ ਸ਼ਸਤਰ ਰੱਖਣ ਦਾ ਹੁਕਮ ਕਿਉਂ ਸੀ ਜਿਹੜੇ ਵੀ ਹੁਣ ਇਹ ਵਚਨ ਕਰਦੇ ਆ ਕਿ ਨਿਹੰਗਾ ਸਿੰਘਾਂ ਦੇ ਕੋਲ ਤਲਵਾਰਾਂ ਨਹੀਂ ਹੋਣੀਆਂ ਚਾਹੀਦੀਆਂ ਜਾਂ ਇੱਦਾਂ ਸਾਨੂੰ ਅਥੋਰਿਟੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦਿੱਤੀ ਆ ਸ਼ਸਤਰ ਬਸਤਰ ਰੱਖਣ ਦੀ ਅਤੇ ਇਹ ਅਥੋਰਿਟੀ ਦੇ ਕੇ ਉਹਨਾਂ ਨੇ ਸਟੈਂਪ ਲਾਈ ਆ ਅਤੇ ਇਸ ਕਰਕੇ ਅਸੀਂ ਜਦੋਂ ਵੀ ਦਰਸ਼ਨ ਪ੍ਰਸ਼ਨ ਕਰਨ ਜਾਂਦੇ ਮਹਾਰਾਜ ਦੇ ਅਸੀਂ ਸ਼ਸਤਰ ਬਸਤਰ ਸਜਾ ਕੇ ਜਾਂਦੇ ਹਾਂ ਅਸੀਂ ਮੰਗ ਇਹ ਕਰਦੇ ਅਸੀਂ ਮੰਗ ਪਹਿਲੀ ਗੱਲ ਤਾਂ ਇਹ ਖਾਲਸਾ ਕੋਈ ਕਿਸੇ ਤੋਂ ਮੰਗ ਨਹੀਂ ਕਰਦਾ ਸੋ ਇਹ ਇਹਨਾਂ ਦੀ ਜ਼ਿੰਮੇਵਾਰੀ ਬਣਦੀ ਆ ਕਿ ਇਹ ਆਪ ਜਿਹੜੇ ਰਾਜ ਕਰਦੇ ਆ ਸਾਡੇ ਸਿੰਘ ਦੀ ਸ਼ਹੀਦੀ ਤਾਂ ਕਿਉਂਕਿ ਹੋ ਗਈ ਆ ਸੋ ਇਹਨਾਂ ਦੇ ਜਿਹਨਾਂ ਦਾ ਵੀ ਇਹਦੇ 'ਤੇ ਹੱਥ ਆ ਸੋ ਇਹਨਾਂ ਨੂੰ ਸਰਕਾਰ ਨੂੰ ਚਾਹੀਦਾ ਆ ਪ੍ਰਸ਼ਾਸਨ ਨੂੰ ਚਾਹੀਦਾ ਆ ਕਿ ਇਹਨਾਂ ਨੂੰ ਸਖ਼ਤ ਤੋਂ ਸਖ਼ਤ ਸਜ਼ਾ ਦਿੱਤੀ ਜਾਵੇ ਕੋਈ ਰਾਜਨੀਤੀ ਵਿੱਚ ਲੱਗਦਾ ਤੁਹਾਨੂੰ ਰਾਜਨੀਤੀ ਦੀ ਗੱਲ ਇੱਦਾਂ ਆ ਜੀ ਜਦੋਂ ਇਹ ਸਾਡਾ ਸਿੰਘ ਚੜ੍ਹਾਈ ਕੀਤਾ ਸੀ ਸਾਨੂੰ ਇੱਕ ਦੋ ਦਿਨਾਂ ਦੇ ਵਿੱਚ ਹੀ ਕਿਉਂਕਿ ਇਹਨਾਂ ਦੇ ਪਿਤਾ ਜੀ ਅਤੇ ਤਾਇਆ ਜੀ ਇਹ ਫੌਜ ਦੇ ਵਿੱਚ ਸੇਵਾ ਕਰਦੇ ਸੀ ਤਾਇਆ ਜੀ ਪਹਿਲਾਂ ਰਿਟਾਇਰ ਹੋ ਚੁੱਕੇ ਆ ਸੋ ਹਰ ਇੱਕ ਬੰਦੇ ਤੱਕ ਕਿਸੇ ਨਾ ਕਿਸੇ ਨਾਲ ਕੋਈ ਨਾ ਸਾਰਿਆਂ ਪਾਸੇ ਲਿੰਕ ਹੁੰਦਾ ਸਾਨੂੰ ਆਪਦੇ ਲਿੰਕਾਂ ਤੋਂ ਪਹਿਲਾਂ ਹੀ ਪਤਾ ਲੱਗ ਗਿਆ ਸੀ ਕਿ ਇਹਨਾਂ ਦੀ ਪਹੁੰਚ ਇਹਨਾਂ ਦੇ ਵਿੱਚੋਂ ਜਿਹਨਾਂ ਥੋੜ੍ਹੇ ਬਹੁਤਿਆਂ ਦੀ ਪਹੁੰਚ ਆਪਣੇ ਸਰਕਾਰੀ ਦਰਬਾਰੇ ਮਤਲਬ ਕਿ ਪੋਲੀਟਿਕਸ ਦੇ ਨਾਲ ਇਹਨਾਂ ਦੀ ਪਹੁੰਚ ਆ ਸੋ ਉੱਧਰ ਦਬਾਅ ਵੀ ਪੈਂਦਾ ਪੈਂਦਾ ਆ ਜਿੱਦਾਂ ਕਿ ਕੋਈ ਬੰਦਾ ਆ ਸੋ ਉਹਨਾਂ ਦੀ ਰੇਤ ਮਾਫੀਆ ਜਾਂ ਇਹੋ ਜਿਹੇ ਕਿਸੇ ਦੇ ਨਾਲ ਲਿੰਕ ਹੈਗੇ ਇਹਨਾਂ ਦੇ ਸਿੱਧੇ ਹਲਚਲ ਕੇ ਲਈ ਜਤਿੰਦਰਪਾਲ ਸਿੰਘ ਕਲੇਰ ਕੀ ਰਿਪੋਰਟ अजोली मार्केट में खुल गई है चश्मों की नई दुकान विशिष्ट ऑप्टिकल यहां आपको मिलेंगे हर तरह के ब्रांडेड चश्मे वो भी बाजार से काफी कम दाम पर नजर के चश्मे लगवाने वालों की नजर पहले अति आधुनिक मशीनों से निशुल्क जांच करने के उपरांत ऑटोमेटिक मशीनों से तैयार चश्मा चंद मिनटों में ही उपलब्ध करवाया जाता है तो एक बार सेवा का मौका अवश्य दें हमारा पता नोट करें विशिष्ट ऑप्टिकल नंगल संतोषगढ़ मुख्य मार्ग निकट गोल्डन पैलेस अजोली मोड़ जिला उन्ना हमारा फोन नंबर 99155 84190